ਅਤੇ ਉਹ ਤੋਂ ਬਾਅਦ ਐਕਚੁਲੀ ਸਾਡੀ ਪਹਿਲੇ ਮੈਂ ਕੋਸਮੋਟੋਲੋਜੀ ਕਰਦੀ ਸੀ ਇੱਥੇ ਕਲਾਰਾ ਇੰਟਰਨੈਸ਼ਨਲ, ਉੱਥੇ ਮੈਂ ਟੀਚਿੰਗ ਦੇ ਨਾਲ ਮੈਂ ਜੋਬ ਵੀ ਕਰਦੀ ਪਈ ਸੀ, ਅਤੇ ਉਹਦੇ ਵਿੱਚ ਮੈਨੂੰ ਉੱਥੇ ਜੋਬ ਮਿਲ ਗਈ ਸੀ, ਅਤੇ ਇਹ ਸਾਹਿਲ ਮੇਰਾ ਸਟੂਡੈਂਟ ਸੀ, ਇਹਨਾਂ ਨੇ ਇਹਦੀ ਆਪਣੀ ਮਦਰ ਵਗੈਰਾ ਸਾਰੇ ਉੱਥੇ ਆਉਂਦੇ ਹੁੰਦੇ ਸੀ, ਅਤੇ ਇਹਨਾਂ ਨੂੰ ਮੈਂ ਪਸੰਦ ਆਈ ਸੀ। ਚੌਵੀ ਜੁਲਾਈ ਨੂੰ ਮੇਰੀ ਬੇਟੀ ਹੋਈ, ਉਸ ਤੋਂ ਬਾਅਦ ਮੇਰੇ ਹਸਬੈਂਡ ਦੇ ਮੇਰੇ ਨਾਲ, ਇਹ ਐਕਚੁਲੀ ਬੋਆਏ ਚਾਹੁੰਦੇ ਸੀ, ਉਹ ਚੀਜ਼ ਨਹੀਂ ਹੁਣ ਇਹ ਤਾਂ ਇੱਕ ਅੱਜ ਕੱਲ੍ਹ ਲੜਕਾ ਕੀ ਲੜਕੀ ਕੀ, ਲੇਕਿਨ ਮੇਰੇ ਹਸਬੈਂਡ ਨੇ ਉੱਥੇ ਨਾ ਮੂੰਹ ਬਣ ਗਿਆ ਸੀ, ਅਤੇ ਮੇਰੇ ਸਾਰੇ ਪੇਰੈਂਟਸ ਨੇ ਸਾਰਿਆਂ ਨੇ ਉਹਨੂੰ ਸਮਝਾਇਆ ਕਿ ਕੋਈ ਗੱਲ ਨਹੀਂ, ਮੁੰਡਾ ਕੁੜੀ ਅੱਜ ਕੱਲ੍ਹ ਇੱਕ ਬਰਾਬਰ ਹੈਗੇ, ਛੱਡੀ ਦਾ ਨਹੀਂ ਹੁੰਦਾ ਦਿਲ। ਅੱਠ ਸਾਲ ਤੋਂ ਬਾਅਦ ਮੇਰੇ ਜਿਹੜੇ ਹਸਬੈਂਡ ਨੇ ਉਹਨਾਂ ਨੇ ਮੈਨੂੰ ਮੈਂਟਲੀ ਫਿਜ਼ੀਕਲੀ ਟੋਰਚਰ ਕਰਨਾ ਸਟਾਰਟ ਕਰਤਾ, ਮੈਨੂੰ ਡਾਇਵੋਰਸ ਚਾਹੀਦਾ, ਮੈਨੂੰ ਡਾਇਵੋਰਸ ਚਾਹੀਦਾ। ਜਿਹੜਾ ਇੱਕ ਬੰਦਾ ਦੀਦੀ ਨੂੰ ਕੋਰਨਰ 'ਤੇ ਖੜਾ ਕੇ ਰੱਖਿਆ ਹੋਇਆ ਸੀ, ਉਹਨੇ ਉਹ ਦੀਦੀ ਕਿਤੇ ਹਿੱਲਿਆ ਇੱਧਰ ਉੱਧਰ, ਅਤੇ ਦੀਦੀ ਨੇ ਮੈਨੂੰ ਕਾਲ ਕੀਤੀ, ਦੀਦੀ ਫਟਾਫਟ ਆ ਜਾਓ, ਬੰਦੇ ਅੰਦਰ ਆ ਗਏ ਅਤੇ ਮੈਨੂੰ ਘੇਰ ਕੇ ਰੱਖਿਆ। ਮੈਂ ਫਟਾਫਟ ਆਈ, ਸਾਰੇ ਮੈਂ ਆਪਣੇ ਲੋਇਰ ਨੂੰ ਉਸੇ ਟਾਈਮ ਕਾਲ ਕੀਤੀ, ਸਾਰੇ ਆ ਗਏ, ਅਤੇ ਅਸੀਂ ਅੱਖੋਂ ਵੇਖੀ ਬੰਦੇ ਫੜੇ ਵੀ ਆ, ਬਟ ਸਾਡੇ ਕੋਲ ਹੱਟੇ ਕੱਟੇ ਚਾਰ ਬੰਦੇ ਸੀ, ਭੁਪੇਨ ਨੂੰ ਮੈਂ ਫੜ ਵੀ ਲਿਆ, ਉਹ ਮੇਰੇ ਹੱਥੋਂ ਨਹੀਂ। ਟਾਈਮ ਦਾ ਨਹੀਂ ਮੈਨੂੰ ਪਤਾ, ਮੈਂ ਕੰਮ ਕਰਦੀ ਪਈ ਸੀ, ਅਤੇ ਉਹ ਬੂਹਾ ਆਏ ਟੱਪ ਕੇ ਅੰਦਰ, ਅਤੇ ਫਿਰ ਮੈਂ ਪੋਚਾ ਲਗਾਉਂਦੀ ਪਈ ਸੀ, ਉਹਨਾਂ ਨੇ ਬੂਹਾ ਖੜਕਾਇਆ, ਤੋੜਦੇ ਪਏ ਸੀ, ਅਤੇ ਮੈਂ ਦੀਦੀ ਨੂੰ ਉਸ ਵੇਲੇ ਕਾਲ ਕਰਤੀ, ਫਿਰ ਜਦੋਂ ਅੰਦਰ ਆਏ ਉਹਨਾਂ ਨੇ ਮੈਨੂੰ ਸਾਈਡ ਦੇ ਖਿਲਾਰ ਤਾ ਕਾਚੂ ਫੜ ਕੇ। ਮੇਰਾ ਵਿਆਹ ਜਦੋਂ ਹੋਇਆ ਉਹ 4 ਮਾਰਚ 2011 ਨੂੰ ਹੋਇਆ ਸੀ, ਅਤੇ ਉਸ ਤੋਂ ਬਾਅਦ ਐਕਚੁਲੀ ਸਾਡੀ ਪਹਿਲੇ ਮੈਂ ਕੋਸਮੋਟੋਲੋਜੀ ਕਰਦੀ ਸੀ ਇੱਥੇ ਕਲਾਰਾ ਇੰਟਰਨੈਸ਼ਨਲ, ਉੱਥੇ ਮੈਂ ਟੀਚਿੰਗ ਦੇ ਨਾਲ ਮੈਂ ਜੋਬ ਵੀ ਕਰਦੀ ਪਈ ਸੀ, ਅਤੇ ਉਹਦੇ ਵਿੱਚ ਮੈਨੂੰ ਉੱਥੇ ਜੋਬ ਮਿਲ ਗਈ ਸੀ, ਅਤੇ ਇਹ ਸਾਹਿਲ ਮੇਰਾ ਸਟੂਡੈਂਟ ਸੀ, ਇਹਨਾਂ ਨੇ ਇਹਦੀ ਆਪਣੀ ਮਦਰ ਵਗੈਰਾ ਸਾਰੇ ਉੱਥੇ ਆਉਂਦੇ ਹੁੰਦੇ ਸੀ, ਅਤੇ ਇਹਨਾਂ ਨੂੰ ਮੈਂ ਪਸੰਦ ਆਈ ਸੀ। ਐਕਚੁਲੀ ਮੇਰਾ ਉਹ ਤੋਂ ਪਹਿਲੇ ਡਾਇਵੋਰਸ ਕੇਸ ਹੋਇਆ ਸੀ, ਉਹ 'ਚ ਮੈਨੂੰ 15 ਲੱਖ ਮਿਲੇ ਸੀ, ਇਹ ਸਾਰਿਆਂ ਨੂੰ ਉੱਥੇ ਪਤਾ ਸੀ, ਅਤੇ ਉਹ ਤੋਂ ਇਹਨਾਂ ਨੂੰ ਪਤਾ ਨਹੀਂ ਕਿ ਮੇਰੇ ਪਿੱਛੇ ਪੈ ਗਏ ਕਿ ਮੈਂ ਵਿਆਹ ਕਰਨਾ, ਮੈਂ ਵਿਆਹ ਕਰਨਾ, ਅਤੇ ਮੈਨੂੰ ਇਹ ਚੀਜ਼ ਤੋਂ ਮੇਰਾ ਡਾਇਵੋਰਸ ਹੋ ਚੁੱਕਿਆ, ਇਸ ਲਈ ਮੇਰੀ ਫਸਟ ਮੈਰਿਜ ਹੋਈ ਸੀ ਪਹਿਲੇ, ਉਸ ਤੋਂ ਮੇਰਾ ਡਾਇਵੋਰਸ ਹੋਇਆ ਪਿਆ, ਉਹਦੇ ਨੂੰ ਮੈਨੂੰ 15 ਲੱਖ ਡੋਰੀ ਮਿਲੀ ਸੀ, ਉਹ ਮਤਲਬ ਕਿ ਸਾਰਾ ਕੁਛ ਉਹਨੂੰ ਪਤਾ ਸੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਸੀ, ਲੇਕਿਨ ਇਹਨਾਂ ਨੇ ਮੇਰੇ ਘਰ ਜਾ ਕੇ ਮੇਰਾ ਰਿਸ਼ਤਾ ਆਪ ਹੱਥੋਂ ਮੰਗੀ, ਇਹਨਾਂ ਦੀ ਨਾਨੀ ਸਨਮੀਤ ਦੇ ਮਦਰ ਫਾਦਰ ਇਹ ਆਪ ਇਹ ਸਾਰੇ ਜਾ ਕੇ ਮੇਰੇ ਫਾਦਰ ਮਦਰ ਕੋਲ ਮਨਾ ਕੇ ਇਹਨਾਂ ਨੇ ਰਿਸ਼ਤਾ ਮੰਗਿਆ ਸੀ, ਅਤੇ ਮੇਰੇ ਪਾਪਾ ਮੰਨਦੇ ਨਹੀਂ ਪਏ ਸੀ, ਲੇਕਿਨ ਮੈਂ ਉਹਨਾਂ ਨੂੰ ਫੋਰਸ ਕਰਕੇ ਇਸ ਮੈਰਿਜ ਲਈ ਮਨਾਇਆ ਸੀ, ਸਾਡੀ ਲਵ ਕਮ ਅਰੇਂਜ ਮੈਰਿਜ ਸੀ। ਲੇਕਿਨ ਉਸ ਤੋਂ ਬਾਅਦ ਜਦੋਂ 2012 'ਚ 24 ਜੁਲਾਈ ਨੂੰ ਮੇਰੀ ਬੇਟੀ ਹੋਈ, ਉਸ ਤੋਂ ਬਾਅਦ ਮੇਰੇ ਹਸਬੈਂਡ ਦੇ ਮੇਰੇ ਨਾਲ, ਇਹ ਐਕਚੁਲੀ ਬੋਆਏ ਚਾਹੁੰਦੇ ਸੀ, ਉਹ ਚੀਜ਼ ਨਹੀਂ ਹੁਣ ਇਹ ਤਾਂ ਇੱਕ ਅੱਜ ਕੱਲ੍ਹ ਲੜਕਾ ਕੀ ਲੜਕੀ ਕੀ, ਲੇਕਿਨ ਮੇਰੇ ਹਸਬੈਂਡ ਨੇ ਉੱਥੇ ਨਾ ਮੂੰਹ ਬਣ ਗਿਆ ਸੀ, ਅਤੇ ਮੇਰੇ ਸਾਰੇ ਪੇਰੈਂਟਸ ਨੇ ਸਾਰਿਆਂ ਨੇ ਉਹਨੂੰ ਸਮਝਾਇਆ ਕਿ ਕੋਈ ਗੱਲ ਨਹੀਂ, ਮੁੰਡਾ ਕੁੜੀ ਅੱਜ ਕੱਲ੍ਹ ਇੱਕ ਬਰਾਬਰ ਹੈਗੇ, ਛੱਡੀ ਦਾ ਨਹੀਂ ਹੁੰਦਾ ਦਿਲ। ਇਸ ਬੰਦੇ ਨੇ ਪਹਿਲੇ ਇੱਕ ਦਿਨ ਤਾਂ ਪੂਰਾ ਸੈਡ ਰਿਹਾ, ਫਿਰ ਦੂਜੇ ਦਿਨ ਆ ਕੇ ਇਹਨੇ ਆਪਣੀ ਮੇਰੀ ਬੇਟੀ ਨੂੰ ਅਪਣਾਇਆ। ਉਸ ਤੋਂ ਬਾਅਦ ਸਾਡੇ ਘਰ ਮਤਲਬ ਕਿ ਫਿਰ ਵੀ ਥੋੜ੍ਹਾ ਬਹੁਤਾ ਠੀਕ ਚੱਲ ਰਿਹਾ ਸੀ, ਬਹੁਤ ਵਧੀਆ ਚੱਲ ਰਿਹਾ ਸੀ, 8 ਸਾਲ ਵਧੀਆ ਨਿਕਲੇ। 8 ਸਾਲ ਤੋਂ ਬਾਅਦ ਮੇਰੇ ਜਿਹੜੇ ਹਸਬੈਂਡ ਨੇ ਉਹਨਾਂ ਨੇ ਮੈਨੂੰ ਮੈਂਟਲੀ ਫਿਜ਼ੀਕਲੀ ਟੋਰਚਰ ਕਰਨਾ ਸਟਾਰਟ ਕਰਤਾ, ਮੈਨੂੰ ਡਾਇਵੋਰਸ ਚਾਹੀਦਾ, ਮੈਨੂੰ ਡਾਇਵੋਰਸ ਚਾਹੀਦਾ। ਕਾਰਨ ਇਹ ਹੀ ਕਾਰਨ ਮੈਨੂੰ ਅੱਜ ਤੱਕ ਨਹੀਂ ਪਤਾ ਕਿ ਮੇ ਬੀ ਸ਼ਾਇਦ ਕੋਈ ਹੋਰ ਹੋ, ਪਿੱਛੇ ਇਹ 4-5 ਬੰਦੇ ਗੇਟ 'ਤੇ ਬੜੇ, ਅਜੇ ਮੈਂ ਆਪਣੀ ਮੇਡ ਨੂੰ ਸ਼ੂਗਰ ਅੱਜ ਘਰ ਦੇ ਅੰਦਰ ਛੱਡ ਗਈ ਸੀ, ਉਹ ਗਵਾਹ ਹੈਗੀ ਆ। ਹਾਂਜੀ ਮੈਂ ਤੁਹਾਨੂੰ ਦੱਸਦੀ ਹਾਂ, ਉਹ ਭੁਪਿੰਦਰ ਕੁਮਾਰ ਉਹਦਾ ਨਾਮ ਆ, ਸਲੂਨ SS Unisex ਸਲੂਨ 'ਤੇ ਉੱਤੇ ਰਹਿੰਦਾ ਵਾ, ਸੁਨਮੀਤ ਦਾ ਅਤੇ ਸਾਹਿਲ ਦਾ ਖਾਸ ਬੰਦਾ ਹੈਗਾ। ਉਹ ਨਾਲ ਔਰ 4 ਹੋਰ ਸੀ, ਜਿਹੜਾ ਇੱਕ ਬੰਦਾ ਦੀਦੀ ਨੂੰ ਕੋਰਨਰ 'ਤੇ ਖੜਾ ਕੇ ਰੱਖਿਆ ਹੋਇਆ ਸੀ, ਉਹਨੇ ਉਹ ਦੀਦੀ ਕਿਤੇ ਹਿੱਲਿਆ ਇੱਧਰ ਉੱਧਰ, ਅਤੇ ਦੀਦੀ ਨੇ ਮੈਨੂੰ ਕਾਲ ਕੀਤੀ, ਦੀਦੀ ਫਟਾਫਟ ਆ ਜਾਓ, ਬੰਦੇ ਅੰਦਰ ਆ ਗਏ, ਅਤੇ ਮੈਨੂੰ ਘੇਰ ਕੇ ਰੱਖਿਆ। ਮੈਂ ਫਟਾਫਟ ਆਈ, ਸਾਰੇ ਮੈਂ ਆਪਣੇ ਲੋਇਰ ਨੂੰ ਉਸੇ ਟਾਈਮ ਕਾਲ ਕੀਤੀ, ਸਾਰੇ ਆ ਗਏ, ਅਤੇ ਅਸੀਂ ਅੱਖੋਂ ਵੇਖੀ ਬੰਦੇ ਫੜੇ ਵੀ ਆ, ਬਟ ਸਾਡੇ ਕੋਲ ਹੱਟੇ ਕੱਟੇ ਚਾਰ ਬੰਦੇ ਸੀ, ਭੁਪੇਨ ਨੂੰ ਮੈਂ ਫੜ ਵੀ ਲਿਆ, ਉਹ ਮੇਰੇ ਹੱਥੋਂ
ਨਹੀਂ ਮੈਂ ਐਕਚੁਅਲੀ ਕੰਪਲੇਂਟ ਕੀਤੀ ਇਹਦੇ ਬਾਰੇ ਹਾਂਜੀ ਪੁਲਿਸ ਨੂੰ ਕੰਪਲੇਨ ਕੀਤੀ ਅੱਜ ਮੈਂ ਪੁਲਿਸ ਸਟੇਸ਼ਨ ਜੇ ਗਈ ਮੇਰੀ ਸਾਰੀ ਜਵੈਲਰੀ ਮੇਰੇ ਕੈਸ਼ ਮੇਰੇ ਬੈਂਕ ਦੇ ਸਟੇਟਮੈਂਟਸ ਸਾਰੀ ਚੈੱਕ ਬੁੱਕ ਸਾਰੀ ਬੈਂਕ ਸਟੇਟਮੈਂਟ ਮੇਰੇ ਆਰਟੀਕਲਸ ਮੇਰੇ ਜੋ ਲੀਗਲ ਪਾਸਪੋਰਟ ਜੋ ਲੀਗਲ ਡਾਕੂਮੈਂਟ ਸੀ ਮੇਰੇ ਮੈਰਿਜ ਦੇ ਪਰੂਫਸ ਘਰ ਦੇ ਪਰੂਫਸ ਮੇਰੀ ਬੇਟੀ ਦੇ ਪਰੂਫਸ ਮਤਲਬ ਸਾਰੀ ਅਲਮਾਰੀ ਖਾਲੀ ਕਰਕੇ ਗਈ ਮੇਰੀ ਜਵੈਲਰੀ ਵੀ ਤੱਕ ਨਹੀਂ ਛੱਡੀ ਟਾਈਮ ਦਾ ਨਹੀਂ ਮੈਨੂੰ ਪਤਾ ਮੈਂ ਕੰਮ ਕਰਦੀ ਪਈ ਸੀ ਤੇ ਉਹ ਬੂਹਾ ਆਏ ਟੱਪ ਕੇ ਅੰਦਰ ਤੇ ਫਿਰ ਮੈਂ ਪੋਚਾ ਲਗਾਉਂਦੀ ਪਈ ਸੀ ਉਹਨਾਂ ਨੇ ਬੂਹਾ ਖੜਕਾਇਆ ਤੋੜਦੇ ਪਏ ਸੀ ਤੇ ਮੈਂ ਦਿਖ ਨੂੰ ਉਸ ਵੇਲੇ ਕਾਲ ਕਰਤੀ ਫਿਰ ਜਦੋਂ ਅੰਦਰ ਆਏ ਉਹਨਾਂ ਨੇ ਮੈਨੂੰ ਸਾਈਡ ਦੇ ਖਿਲਾਰਤਾ ਕਾਚੂ ਫੜ ਕੇ ਕਹਿੰਦੇ ਸਾਈਡ ਤੇ ਹਾਂਜੀ ਕਹਿੰਦੇ ਸਾਈਡ ਤੇ ਹੋ ਕੇ ਖਲੋ ਰਿਹਾ ਤੁਸੀਂ ਬੋਲਣਾ ਨਹੀਂ ਬਾਕੀ ਸਾਰੇ ਸਮਾਨ ਕੱਢਦੇ ਪਏ ਸੀ ਬਾਹਰ ਕੀ ਸਮਾਨ ਕੱਢਿਆ ਉਹ ਕੱਪੜੇ ਕੁਪੜੇ ਲੈ ਕੇ ਗਏ ਆ ਸੋਫੇ ਸੁਫੇ ਲੈ ਕੇ ਗਏ ਆ ਦੀਦੀ ਕੋਈ ਆਇਆ ਬਾਹਰ ਬੂਹਾ ਤੋੜਦੇ ਪਏ ਆ ਬਸ ਇੰਨੀ ਗੱਲ ਦੀਦੀ ਨਾਲ ਦੀਦੀ ਕਹਿੰਦੇ ਕੋਈ ਗੱਲ ਨੀ ਤੂੰ ਡਰੋ ਨਾ ਮੈਂ ਆ ਗਈ ਬਸ ਕਿਤੇ ਮੁੰਡਾ ਵੀ ਅੱਜ ਕਿਸੇ ਦੇ ਘਰ ਸ਼ਾਮੀ ਚੋਰੀ ਹੋਈ ਆ ਤਿੰਨ ਚਾਰ ਆਦਮੀ ਘਰ ਵੜ ਕੇ ਜ਼ਬਰਦਸਤੀ ਉਹ ਸਮਾਨ ਲੜਕੀ ਦਾ ਕੁਛ ਚੋਰੀ ਕਰਕੇ ਲੈ ਗਏ ਨੇ ਉਹ ਸਾਨੂੰ ਇਤਲਾਹ ਮਿਲੀ ਹੈ ਅਸੀਂ ਮੌਕੇ 'ਤੇ ਗਏ ਸੀ ਤਫਤੀਸ਼ ਕਰ ਰਹੇ ਹਾਂ ਜੋ ਸਾਹਮਣੇ ਆਏਗਾ ਉਹਦਾ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹਨਾਂ ਦੋਵਾਂ ਜੀਆਂ ਦਾ ਕੋਈ ਆਪਸੀ ਡਿਸਪਿਊਟ ਚੱਲ ਰਿਹਾ ਜੀ ਕੁਛ ਪਿਛਲੇ ਥੋੜ੍ਹੇ ਸਮੇਂ ਤੋਂ ਚੋਰੀ ਕੀ ਕੀਤਾ ਇਹਨਾਂ ਨੇ ਚੋਰੀ ਕੋਈ ਸਮਾਨ ਕੱਪੜੇ ਕੋਈ ਨਕਦੀ ਨੁਕਦੀ ਇਹਦੇ ਕੋਈ ਕਾਗਜ਼ਾਤ ਨੇ ਉਹ ਅਜੇ ਬਿਆਨ ਦੇ ਲਿਖ ਰਹੇ ਆ ਜੋ ਸਾਹਮਣੇ ਆਏਗਾ ਉਹ ਲਿਖੇਗਾ ਕਿੰਨੇ ਦੋਸ਼ੀ ਦੇਖ ਰਹੇ ਆ ਜੀ ਅਜੇ ਇਹਨਾਂ ਦੇ ਕਹਿਣ ਮੁਤਾਬਕ ਪੰਜ ਛੇ ਹੈਗੇ ਆ ਤਸਦੀਕ ਕਰ ਰਹੇ ਹਾਂ ਪਰਚਾ ਦਰਜ ਕਰ ਰਹੇ ਜੀ ਜੀ ਬਿਲਕੁਲ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ